ਲੱਖ ਸ਼ਿੰਗਾਰ ਬਣਾਇਆ ਅਤੇ ਇਹਨੇ ਕੀਤਾ ਪਤਾ ਕੀ ਹੈ, ਲੱਖ ਸ਼ਿੰਗਾਰ ਬਣਾਇਆ। ਇਹਨੇ ਸ਼ਿੰਗਾਰ ਬਹੁਤ ਕੀਤਾ, ਜੀਵ ਰੂਪੀ ਇਸਤਰੀ ਨੇ ਸ਼ਿੰਗਾਰ ਬਹੁਤ ਕੀਤਾ। ਵੇਖੋ, ਇੱਕ ਸ਼ਿੰਗਾਰ ਤਾਂ ਉਹ ਹੁੰਦਾ ਜਿਹੜਾ ਗਹਿਣਿਆਂ ਦਾ ਸ਼ਿੰਗਾਰ ਹੈ, ਸਾਡੀਆਂ ਭੈਣਾਂ ਕਰਦੀਆਂ ਨੇ। ਇੱਥੇ ਉਸ ਸ਼ਿੰਗਾਰ ਦਾ ਜ਼ਿਕਰ ਨਹੀਂ ਹੋ ਰਿਹਾ, ਕਿਸੇ ਮੇਕਅਪ ਦਾ ਜ਼ਿਕਰ ਨਹੀਂ ਹੋ ਰਿਹਾ, ਇੱਥੇ ਜਿਸ ਸ਼ਿੰਗਾਰ ਦਾ ਜ਼ਿਕਰ ਹੋ ਰਿਹਾ, ਕਿਉਂਕਿ ਗੱਲ ਜੀਵ ਇਸਤਰੀ ਦੀ ਚੱਲਦੀ ਪਈ ਨਾ, ਕੇਵਲ ਇੱਕ ਔਰਤ ਦੀ ਗੱਲ ਥੋੜ੍ਹੀ ਨਾ ਆ ਰਹੀ ਹੈ। ਇੱਥੇ ਜਿਹੜੇ ਆਪਣੇ ਆਪ ਨੂੰ ਮਰਦ ਅਖਵਾ ਰਹੇ ਨੇ, ਗੱਲ ਤਾਂ ਉਹਨਾਂ ਦੀ ਵੀ ਆ ਰਹੀ ਹੈ। ਸੋ ਲੱਖ ਸ਼ਿੰਗਾਰ ਬਣਾਇਆ ਦਾ ਅਰਥ ਇਹ ਹੈ ਕਿ ਸ਼ਿੰਗਾਰ ਬੜਾ ਕੀਤਾ ਜੀਵ ਇਸਤਰੀ ਨੇ। ਕਿਹੜਾ ਸ਼ਿੰਗਾਰ ਕੀਤਾ? ਇਹਨੇ ਕਰਮ ਕਾਂਡਾਂ ਦਾ ਸ਼ਿੰਗਾਰ ਬਹੁਤ ਕੀਤਾ। ਇਹ ਨਾ ਰੱਬ ਨੂੰ ਖੁਸ਼ ਕਰਨ ਵਾਸਤੇ ਸ਼ਿੰਗਾਰ ਕਰਦੀ ਪਈ ਹੈ ਜੀਵ ਰੂਪੀ ਇਸਤਰੀ। ਕੀ ਕਿਹੜਾ ਸ਼ਿੰਗਾਰ ਕਰਦੀ? ਕਰਮ ਕਾਂਡਾਂ ਦਾ ਸ਼ਿੰਗਾਰ ਕਰਦੀ। ਭਾਵ ਕਰਮ ਕਾਂਡ ਹੀ ਕਰੀ ਜਾਂਦੀ ਜ਼ਿੰਦਗੀ ਦੇ ਵਿੱਚ। ਕਈ ਬੰਦੇ ਤੁਸੀਂ ਵੇਖੇ ਹੋਣੇ ਨੇ ਨਾ, ਉਹ ਕਿੰਨੇ ਤਰ੍ਹਾਂ ਦੇ ਕਰਮ ਕਾਂਡ ਆਪਣੇ ਜੀਵਨ 'ਚ ਕਰਦੇ ਨੇ। ਕਦੀ ਉਹ ਤੀਰਥਾਂ ਵਾਲੇ ਪਾਸੇ ਨੂੰ ਤੁਰੇ ਹੋਣਗੇ, ਕਦੀ ਉਹ ਫੋਟੋਆਂ ਨੂੰ ਪੂਜ ਰਹੇ ਹੋਣਗੇ, ਕਦੀ ਉਹ ਸ਼ਰਾਧ ਕਰਾ ਰਹੇ ਹੋਣਗੇ, ਕਦੀ ਕੁਝ, ਕਦੀ ਕੁਝ, ਕਦੀ ਕੁਝ। ਮਤਲਬ ਇੱਕ ਥਾਂ ਦੇ ਉੱਤੇ ਉਹ ਲੋਕ ਟਿਕਦੇ ਨਹੀਂ। ਜਿਹੜੇ ਪਾਸੇ ਵੀ ਧਰਮ ਦਾ ਠੇਕੇਦਾਰ ਉਹਨਾਂ ਨੂੰ ਕਹਿੰਦਾ ਹੈ ਨਾ ਕਿ ਤੁਸੀਂ ਆਹ ਕੰਮ ਕਰੋ, ਤੁਹਾਡੇ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ, ਹਰ ਤਰ੍ਹਾਂ ਦਾ ਕੰਮ ਕਰਨ ਵਾਲੇ ਪਾਸੇ ਉਹ ਤੁਰ ਪੈਂਦੇ ਨੇ, ਕਿਉਂਕਿ ਆਪਣੀ ਵਿਵੇਕ ਬੁੱਧੀ ਦੀ ਵਰਤੋਂ ਨਹੀਂ ਨਾ ਕਰ ਰਹੇ। ਇਹ ਸ਼ਿੰਗਾਰ ਬਹੁਤ ਕੀਤੇ ਜਾ ਰਹੇ ਨੇ, ਕਰਮ ਕਾਂਡ ਬਹੁਤ ਕੀਤੇ ਜਾ ਰਹੇ ਨੇ, ਲੱਖਾਂ ਤਰ੍ਹਾਂ ਦੇ। ਕਹਿੰਦੇ ਨੇ ਲੱਖ ਸ਼ਿੰਗਾਰ ਬਣਾਇਆ, ਪਰ ਅਗਲੀ ਗੱਲ ਆਖੀ, ਕਹਿੰਦੇ ਕਾਰਜ ਨਾਹੀਂ ਕੇਤ। ਇਹ ਜਿਹੜੇ ਸ਼ਿੰਗਾਰ ਭਲਿਆ ਤੂੰ ਕਰਕੇ ਬੈਠਾ ਹੋਇਆ ਨਾ, ਇਹ ਜਿਹੜੇ ਕਾਰਜ, ਇਹ ਜਿਹੜੇ ਕੰਮ ਤੂੰ ਕਰਦਾ ਪਿਆ ਹੈ, ਸੱਚ ਕਰਕੇ ਜਾਣੀ ਇਹ ਤੇਰੇ ਕਿਸੇ ਕੰਮ ਦੇ ਨਹੀਂ ਹੈਗੇ, ਇਹਨਾਂ ਦਾ ਕੋਈ ਲਾਭ ਨਹੀਂ ਹੋਣਾ, ਇਹਨਾਂ ਦਾ ਕੋਈ ਫਾਇਦਾ ਨਹੀਂ ਹੋਣਾ ਤੈਨੂੰ, ਇਹ ਵੇਸਟੇਜ ਆਫ ਮਨੀ ਐਂਡ ਟਾਈਮ। ਤੇਰਾ ਸਮਾਂ ਵੀ ਬਰਬਾਦ ਹੋ ਰਿਹਾ, ਤੇਰਾ ਧਨ ਵੀ ਬਰਬਾਦ ਹੋ ਰਿਹਾ ਇਹਨਾਂ ਦੇ ਪਿੱਛੇ, ਆਹ ਕਰਮ ਕਾਂਡ ਕਰਨ ਕਰਕੇ, ਐਸਾ ਸ਼ਿੰਗਾਰ ਕਰਨ ਕਰਕੇ, ਕਿਉਂਕਿ ਇਹਦੇ ਨਾਲ ਕੋਈ ਲਾਭ ਨਹੀਂ ਹੋਣਾ। ਕੋਈ ਬੰਦਾ ਸੋਚੇ ਕਿ ਮੈਂ ਕਿਸੇ ਤੀਰਥ 'ਤੇ ਚਲਿਆ ਜਾਵਾਂ, ਉਹਦੇ ਨਾਲ ਮੈਂ ਬਹੁਤ ਖੁਸ਼ ਹੋ ਜਾਵਾਂਗਾ, ਮੇਰੀ ਜ਼ਿੰਦਗੀ ਵਿੱਚ ਸਦੀਵੀ ਖੇੜਾ ਆ ਜਾਏਗਾ, ਇੰਪੋਸੀਬਲ ਹੈ। ਜੇ ਇਸ ਤਰ੍ਹਾਂ ਹੁੰਦਾ ਤਾਂ ਜਿਹੜੇ ਲੋਕ ਤੀਰਥਾਂ ਵੱਲ ਤੁਰੇ ਹੋਏ ਨੇ ਉਹ ਕਦੇ ਵੀ ਦੁਖੀ ਨਾ ਹੁੰਦੇ। ਕੋਈ ਬੰਦਾ ਕਵੇ ਮੈਂ ਮੂਰਤੀ ਦੀ ਪੂਜਾ ਕਰ ਲਵਾਂ, ਕਿਸੇ ਤਸਵੀਰ ਦੀ ਪੂਜਾ ਕਰ ਲਵਾਂ, ਕੋਈ ਕਿਸੇ ਵੀ ਤਰ੍ਹਾਂ ਦਾ ਕਰਮ ਕਾਂਡ ਕਰ ਲਵਾਂ, ਜੇ ਇਹਨਾਂ ਚੀਜ਼ਾਂ ਦੇ ਨਾਲ ਕੁਝ ਵਾਪਰਦਾ ਹੁੰਦਾ ਨਾ, ਤਾਂ ਬੰਦਾ ਕਦੇ ਵੀ ਦੁਖੀ ਨਾ ਹੁੰਦਾ। ਹੁਣ ਮੰਨ ਲਓ ਜੇ ਮੈਂ ਇੱਥੇ ਆਪਣੀ ਗੱਲ ਕਰਾਂ, ਕੋਈ ਬੰਦਾ ਐਸਾ ਹੈ ਜਿਹੜਾ ਰੋਜ਼ ਗੁਰਦੁਆਰੇ ਆ ਰਿਹਾ, ਬੜੇ ਨੇਮ ਦੇ ਨਾਲ ਗੁਰਦੁਆਰੇ ਆ ਰਿਹਾ, ਰੋਜ਼ ਗੁਰਦੁਆਰੇ ਆਉਂਦਾ, ਜੋੜੇ ਉਤਾਰਦਾ, ਪਹਿਲੇ ਬਾਹਰ ਮੱਥਾ ਟੇਕਦਾ, ਫਿਰ ਆ ਕੇ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਗੋਲਕ ਦੇ ਵਿੱਚ ਮਾਇਆ ਪਾਉਂਦਾ ਹੈ ਅਤੇ ਫਿਰ ਮੱਥਾ ਟੇਕਦਾ। ਬੜੇ ਬੰਦੇ ਤੁਸੀਂ ਐਸੇ ਵੇਖੇ ਹੋਣਗੇ, ਫਿਰ ਉਹ ਪਰਲੇ ਪਾਸੇ ਜਾ ਕੇ ਮੱਥਾ ਟੇਕਦਾ, ਫਿਰ ਪਿਛਲੇ ਪਾਸੇ ਮੱਥਾ ਟੇਕਦਾ, ਫਿਰ ਇੱਧਰ ਆ ਕੇ ਮੱਥਾ ਟੇਕਦਾ, ਫਿਰ ਜਿੱਥੇ ਸੁਖ ਆਸਨ ਕੀਤਾ ਜਾਂਦਾ ਹੈ ਉਸ ਕਮਰੇ 'ਤੇ ਜਾ ਕੇ ਮੱਥਾ ਟੇਕਦਾ, ਮੱਥੇ ਬਹੁਤ ਟੇਕੇ। ਪਰ ਮੱਥੇ ਟੇਕ ਕੇ ਪ੍ਰਸ਼ਾਦ ਲਿਆ, ਘਰ ਨੂੰ ਚਲ ਗਿਆ। ਹੁਣ ਜੇ ਇਹ ਚੱਲਦਾ ਪਿਆ, ਬੰਦਾ ਸੋਚੇ ਵੇਖੋ ਮੈਂ ਕਿੱਡਾ ਵੱਡਾ ਧਰਮੀ ਹਾਂ, ਰੋਜ਼ ਗੁਰਦੁਆਰੇ ਜਾਂਦਾ ਮੈਂ, ਪਰ ਇਹ ਕੰਮ ਕਰਨ ਦੇ ਨਾਲ ਤੁਸੀਂ ਦੱਸਿਓ ਉਹਦੇ ਜੀਵਨ 'ਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਆ ਜਾਊਗੀ? ਕਿਉਂਕਿ ਕਹਿਣਾ ਤਾਂ ਕੋਈ ਵੀ ਨਹੀਂ ਮੰਨਦਾ, ਮੱਥੇ ਬਹੁਤ ਟੇਕਦਾ ਪਿਆ ਪਰ ਗੁਰਦੁਆਰੇ ਤੋਂ ਬਾਹਰ ਨਿਕਲਦਾ, ਝੂਠ ਫਿਰ ਬੋਲ ਰਿਹਾ, ਬੇਈਮਾਨੀਆਂ ਫਿਰ ਕਰਦਾ ਪਿਆ, ਠੱਗੀਆਂ ਫਿਰ ਮਾਰਦਾ ਪਿਆ, ਚਲਾਕੀਆਂ ਫਿਰ ਉਹਦੇ ਜੀਵਨ ਦੇ ਵਿੱਚ ਹੈਗੀਆਂ ਨੇ। ਬਸ ਇੱਥੇ ਆ ਰਿਹਾ, ਮੱਥੇ ਟੇਕ ਰਿਹਾ, ਸੋਚ ਰਿਹਾ ਮੈਂ ਬਹੁਤ ਵੱਡਾ ਧਰਮੀ ਹਾਂ। ਹੋ ਸਕਦਾ ਹਰ ਮਹੀਨੇ ਲੰਗਰ ਵੀ ਕਰਾ ਦਿੰਦਾ ਹੋਵੇ, ਹੋ ਸਕਦਾ ਹਰ ਮਹੀਨੇ ਰੁਮਾਲਾ ਵੀ ਭੇਟ ਕਰ ਦਿੰਦਾ ਹੋਵੇ, ਚੰਦੂਆ ਵੀ ਭੇਟ ਕਰ ਦਿੰਦਾ ਹੋਵੇ। ਬੜੇ ਬੜੇ ਬੰਦੇ ਐਸੇ ਹੈਗੇ ਨੇ ਜਿਨ੍ਹਾਂ ਨੇ ਬਹੁਤ ਕੁਝ ਗੁਰਦੁਆਰਿਆਂ ਦੇ ਵਿੱਚ ਭੇਟ ਕੀਤਾ ਹੈ, ਪਰ ਫਿਰ ਵੀ ਦੁਖੀ ਨੇ, ਫਿਰ ਵੀ ਪਰੇਸ਼ਾਨ ਨੇ। ਕਾਰਨ ਕੀ ਹੈ? ਕਿਉਂਕਿ ਸੁਖੀ ਹੋਣਾ ਸੀਗਾ ਗੁਣਾ ਕਰਕੇ, ਸੁਖੀ ਹੋਣਾ ਸੀ
ਗੁਣਾ ਕਰਕੇ, ਉਹ ਗੁਣ ਕਿਤੇ ਬਾਹਰ ਨਹੀਂ, ਉਹ ਬੰਦੇ ਦੇ ਅੰਦਰ ਹੀ ਪਏ ਨੇ। ਗੁਣਾ ਨਾਲ ਸਾਂਝ ਨਹੀਂ ਪਾਈ, ਸੰਤੋਖ ਨਾਲ ਸਾਂਝ ਨਹੀਂ ਪਾਈ, ਦਇਆ ਨਾਲ, ਧੀਰਜ ਨਾਲ, ਇਮਾਨਦਾਰੀ ਨਾਲ ਸਾਂਝ ਨਹੀਂ ਪਾਈ। ਬਾਹਰੋਂ ਕੁਝ ਕਰਮ ਕਰਕੇ ਬੰਦਾ ਸੋਚਦਾ ਬਸ ਇਹਦੇ ਨਾਲ ਹੀ ਗੱਲ ਬਣ ਜਾਣੀ ਹੈ, ਤਾਂ ਗੁਰੂ ਸਾਹਿਬ ਨੂੰ ਉੱਥੇ ਕਹਿਣਾ ਪੈਂਦਾ ਹੈ ਭਲਿਆ ਲੱਖ ਸ਼ਿੰਗਾਰ ਬਣਾਇਆ, ਆਹ ਜਿਹੜਾ ਸ਼ਿੰਗਾਰ ਕਰਦਾ ਪਿਆ ਨਾ ਬਾਹਰੋਂ ਦੀ, ਤੂੰ ਬਾਹਰੋਂ ਦੀ ਜਿਹੜੇ ਤੂੰ ਕੁਝ ਕਰਮ ਕਰਦਾ ਪਿਆ, ਤੂੰ ਸੋਚੇ ਵੀ ਇਹਦੇ ਨਾਲ ਗੱਲ ਬਣ ਜਾਵੇਗੀ। ਕਹਿੰਦੇ ਕਾਰਜ ਨਾਹੀਂ ਕੇਤ, ਇਹ ਤੇਰੇ ਕਿਸੇ ਕੰਮ ਨਹੀਂ ਆਉਣੇ, ਕਿਉਂਕਿ ਗੁਣਾਂ ਨਾਲ ਤਾਂ ਤੇਰੀ ਸਾਂਝ ਪਈ ਨਹੀਂ। ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਇਹ ਮੈਸੇਜ ਜਿਹੜਾ ਹੈ ਉਹ ਦੂਰ ਦੂਰ ਤੱਕ ਜਾ ਸਕੇ। ਜਿਨ੍ਹਾਂ ਵੀਰਾਂ ਭੈਣਾਂ ਨੇ ਹਜੇ ਤੱਕ ਮੇਰਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈੱਲ ਆਈਕਨ ਜ਼ਰੂਰ ਦਬਾ ਦਿਓ ਅਤੇ ਆਲ 'ਤੇ ਜ਼ਰੂਰ ਕਲਿੱਕ ਕਰਿਓ, ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਕੀਤੀ ਜਾਵੇ ਉਸਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਅਤੇ ਜਿਨ੍ਹਾਂ ਨੇ ਹਜੇ ਤੱਕ ਮੈਨੂੰ ਫੇਸਬੁੱਕ 'ਤੇ ਫੋਲੋ ਨਹੀਂ ਕੀਤਾ, ਬਲਜੀਤ ਸਿੰਘ ਦਿੱਲੀ ਦੇ ਨਾਂ 'ਤੇ ਮੇਰਾ ਫੇਸਬੁੱਕ ਪੇਜ ਹੈ, ਉੱਥੇ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਮੇਰੇ ਪੇਜ ਨੂੰ ਲਾਈਕ ਕਰ ਦਿਓ, ਨਿਊ ਅਪਡੇਟਸ ਤੁਹਾਡੇ ਤੱਕ ਪਹੁੰਚ ਜਾਣਗੀਆਂ। ਧੰਨਵਾਦ।